ਗੱਲ ਯਾਦ ਰੱਖਿਓ ਮੇਰੇ ਵੀਰੋ ਸਾਰੇ, ਕੀ ਹਾਲ ਆ ਦੇਖੋ OI ਡਾਟਾ ਦੇਖੋ ਕਿੰਨਾ ਸਕੈਮ ਕਰਦੇ ਪਏ। OI ਡਾਟਾ ਫੁੱਟਰਾਈਟਸ ਜ਼ਿਆਦਾ ਦਿਖਾ ਰਿਹਾ ਆ, ਠੀਕ ਹੈ, ਪਰ ਮਾਰਕੀਟ ਥੱਲੇ ਨੂੰ ਜਾ ਰਿਹਾ ਆ। ਤੇ ਜ਼ਿਆਦਾਤਰ ਸਾਰੇ ਮੇਰੀ ਗੱਲ ਸਮਝਿਓ ਕਿ OI ਡਾਟਾ ਨੂੰ ਦੇਖ ਕੇ ਟ੍ਰੇਡ ਨਾ ਕਰਿਆ ਕਰੋ ਜ਼ਿਆਦਾ। OI ਡਾਟਾ ਮਹੀਨੇ ਵਿੱਚ ਸਿਰਫ 6 ਦਿਨ ਕੰਮ ਕਰਦਾ। ਇਹ ਸਭ ਸਕੈਮ ਆ। ਚਾਰਟ ਪੈਟਰਨ ਵਧੀਆ ਹੁੰਦਾ OI ਡਾਟਾ, ਠੀਕ ਆ।